नेक्स्ट टॉपिक है टाइप्स ऑफ रिपोर्ट, पेज नंबर 200। रिपोर्ट्स कैन बी क्लासिफाइड इन द वेरियस वेज विच डिफरेंट रिपोर्ट्स आर रिप्रेजेंटेड टू द मैनेजमेंट। मैनेजमेंट को डिफरेंट टाइप्स की रिपोर्ट्स बनाई जाती हैं। उनके टाइप्स में सबसे पहले आपके पास आ रही है यूजर रिपोर्ट्स, फिर आएगी रिपोर्ट्स बेस्ड ऑन इन्फॉर्मेशन, रिपोर्ट्स बेस्ड ऑन नेचर, फंक्शनल क्लासिफिकेशन ऑफ रिपोर्ट्स। पेज नंबर 201 है। सबसे पहले बात करते हैं यूजर रिपोर्ट। कंपनी में यूजर रिपोर्ट्स जो है दो प्रकार की होंगी, इंटरनल यूजर होते हैं या फिर एक्सटर्नल यूजर होते हैं। तो चलिए यूजर रिपोर्ट्स के बारे में बात करते हैं। डिपेंडिंग अपॉन यूजर रिपोर्ट्स कैन बी क्लासिफाइड एज फॉलो। यूजर रिपोर्ट्स देखो कितने प्रकार की होंगी, इंटरनल यूजर, एक्सटर्नल यूजर, स्पेशल रिपोर्ट्स, रूटीन रिपोर्ट्स, मैनेजमेंट लेवल रिपोर्ट्स। सब तो पहला गल करते हैं इंटरनल यूजर। इंटरनल यूजर की होंगे कंपनी की मैनेजमेंट जी कंपनी होंगी है, जिन्होंने रिपोर्ट्स चाहिए होंगी है सारी, मीनस सेल की कितनी हो रही है, प्रोडक्शन की कितनी हो रही है, मीनस डेली ओवर टाइम की या वर्कमैन आइडल टाइम, सारी रिपोर्ट्स आ जाती है। स्पेशल रिपोर्ट्स डिसीजन लैन बनाई जाती है, मैनेजमेंट कंपनी की लेंथ बनाती है स्पेशल रिपोर्ट्स, कोई भी न्यू डिसीजन उन्होंने बनाया या न्यू पॉलिसी बनाई इंप्लीमेंट करने लिए, उन्होंने को प्रॉब्लम्स होंगे ने किस बेस से होंगे ने, मार्केट लई, मेक और बाय डिसीजन, प्रॉब्लम ऑफ रॉ मटेरियल, टेक्नोलॉजिकल चेंजेस, लेबर प्रॉब्लम एंड कोस्ट रिडक्शन स्कीम्स, ये प्रॉब्लम देखते हुए वो स्पेशल रिपोर्ट्स रेडी करते हैं। ठीक है, फिर है रूटीन रिपोर्ट्स। रूटीन रिपोर्ट्स का मतलब जो डेली बेस से कंपनी के बीच काम होता है उन्होंने सारे रिपोर्ट्स, मीनस की अटेंडेंस रिपोर्ट्स उसके बीच आ जाएगी, आइडल टाइम आ जाएगा, कोस्ट रिपोर्ट्स, प्रोडक्शन रिपोर्ट्स, रॉ मटेरियल रिपोर्ट्स, सारी रिपोर्ट्स इसके बीच आएंगी, उन्होंने कहने रूटीन रिपोर्ट्स। फिर है मैनेजमेंट लेवल रिपोर्ट्स। मैनेजमेंट लेवल रिपोर्ट्स के बीच सब तो पहला जी आ रही है ने, कुछ लिखिया नहीं है मैं दस देना मैनेजमेंट लेवल रिपोर्ट्स के ने जिड़ियाँ मैनेजमेंट सिर्फ चाहिए होंगे ने, मैनेजमेंट को कि रिपोर्ट्स चाहिए होंगे, कोई भी न्यू डिसीजन लेना है उस थोड़ी डेली प्रोडक्शन, डेली सेल या फिर डेली ओवर टाइम वगैरह कितना लग रहा है कंपनी के, मैनेजमेंट मॉडल इस चीज़ में यूज करती है जी हाई लेवल मैनेजमेंट कंपनी के बैठती है। उस तो बाद रिपोर्ट्स फॉर एक्सटरनल यूजर। रिपोर्ट्स फॉर एक्सटरनल यूजर मीनस जो कंपनी के बारे क्रेडिटर्स हो गए या गवर्नमेंट होगी या शेयर होल्डर हो गए जो कंपनी के होंगे ने, उन्होंने रिपोर्ट्स चाहिए होंगे कंपनी की सेल कितनी हो रही है, गवर्नमेंट रिपोर्ट्स चाहिए होंगे मीन टैक्स वगैरह कितना बन रहा है, प्रॉपर रिपोर्ट्स चाहिए उन्होंने कहने रिपोर्ट्स फॉर एक्सटरनल यूजर। फिर है थोड़ी रिपोर्ट्स बेस्ड ऑन इन्फॉर्मेशन। इन्फॉर्मेशन के बेस मीन जिनी कंपनी की इन्फॉर्मेशन दो रिपोर्ट्स बनती हैं, ऑपरेटिंग रिपोर्ट्स एंड फाइनेंशियल रिपोर्ट्स। ऑपरेटिंग रिपोर्ट्स की होंगे जिड़िया कंपनी के काम हो रहा है उसके रिगार्डिंग, ये भी अगर दो प्रकार की है इन्फॉर्मेशन रिपोर्ट्स एंड कंट्रोल रिपोर्ट्स। इन्फॉर्मेशन हो गया कंपनी के ट्रेंड्स की ने, किस बेस में प्रोडक्शन कर रही है, किन्ना रेगुलर कंपनी प्रोडक्शन इनक्रीज कर रही है, डिक्रीज कर रही है, कंपनी की सेल कितनी हो रही है, ये फुल इन्फॉर्मेशन भी जी कंपनी के चाहिए होंगी सानू, चाहे वो इंटरनल यूजर ने चाहे वो एक्सटरनल। फिर है फाइनेंस रिपोर्ट्स मीनस कंपनी का ऑडिट किस बेस में हो रहा है, फाइनेंस किस कितना पैसा कंपनी को लेगा, कितनी वर्किंग कैपिटल है, करंट एसेट, फिक्स एसेट्स, लायबिलिटीज, लॉन्ग टर्म, शॉर्ट टर्म, सब चीज़ें आ जाएंगी, उन्होंने असं कहते हैं फाइनेंस रिपोर्ट्स। एक थोड़ी कंट्रोल रिपोर्ट्स भी सी, कंट्रोल रिपोर्ट्स मैनेजमेंट को चाहिए होने, जिमें कि खर्चे बढ़ रहे हैं उन्होंने किस बेस से कंट्रोल करना है, अगर कोई पॉलिसी लगाई सी तो कितना उसका रिकॉर्डिंग हो रहा है, कितना उसका फायदा हो रहा है, नुकसान हो रहा है, उन्होंने असं कहते हैं कंट्रोल रिपोर्ट्स। फिर है थोड़े को रिपोर्ट्स बेस्ड ऑन नेचर। रिपोर्ट्स बेस्ड ऑन नेचर देखो कि डिपेंड करती है कंपनी के नेचर से डिपेंड करती है। सब तो पहले रिपोर्ट्स है इंटरप्राइज रिपोर्ट्स। इंटरप्राइज रिपोर्ट्स का मतलब की है इंटरप्राइज की एक्टिविटीज, फाइनेंशियल पोजिशन ऑफ द बिजनेस। बिजनेस की एक्टिविटी की मीन बिजनेस की काम कर रहे हैं, फाइनेंशियल पोजिशन किस तरह का है, इंटरनल यूजर एक्सटरनल यूजर कौन कौन ने, कंपनी का बैंक कड़ा है, फाइनेंस कितों कंपनी लिया हुआ है या फिर शेयर होल्डर की है, हम कहने इंटरप्राइज रिपोर्ट्स। फिर है कंट्रोल रिपोर्ट्स। कंट्रोल रिपोर्ट्स बारे अभी पहला ही एक बार कहना इन्फॉर्मेट पढ़ चुके हैं, कंट्रोल रिपोर्ट्स होंगे कंपनी का ओवरऑल काम जो किस तरह कंट्रोल कराया जा रहा है। इन्वेस्टिगेटिव रिपोर्ट्स। इन्वेस्टिगेटिव रिपोर्ट्स जो थोड़ी होंगे ने इन्वेस्टिगेशन के हिसाब से होंगे, जो किसी प्रॉब्लम पार्टिकुलर प्रॉब्लम इन्वेस्टिगेट करते हैं उसका सोल्यूशन फाइंड करने लिए, ये थोड़ी ओवरहेड रिगार्डिंग भी हो सकती है या फिर जो खर्चे बढ़ रहे हैं या लेबर रिगार्डिंग किसी घर में कोई भी प्रॉब्लम जी कंपनी चाहती है जो इन्वेस्टिगेशन करी जाती है वो रिपोर्ट में कहते हैं इन्वेस्टिगेटिंग रिपोर्ट। फिर है फंक्शनल क्लासिफिकेशन ऑफ रिपोर्ट्स। फंक्शनल क्लासिफिकेशन रिपोर्ट देखोगे कि अलग अलग है। सब तो पहला इंडिविजुअल एक्टिविटी रिपोर्ट्स, जो कहना सिंगल परसन या सिंगल डिपार्टमेंट की एक्टिविटी रिपोर्ट्स बनती है, वीक डिपार्टमेंट कितना किस प्रकार का काम कर रहे हैं,
ਕਿੰਨੀ ਪ੍ਰੋਡਕਸ਼ਨ ਕਰ ਰਹੇ ਹੈਗੇ ਉਹਨੂੰ ਕਹਿੰਦੇ ਹੈਗੇ ਸਿੰਗਲ ਜਾਂ ਫਿਰ ਇੰਡੀਵਿਜੁਅਲ ਐਕਟੀਵਿਟੀ ਰਿਪੋਰਟਸ ਜਾਂ ਫਿਰ ਇੱਕ ਕੰਮ ਦੀ ਮੰਨ ਲੈਂਦੇ ਕੋਈ ਕੰਮ ਚੱਲਦਾ ਹੈਗਾ ਉਹਦੇ ਵਿੱਚ ਮੰਨ ਲਓ ਸਿੰਪਲ ਪ੍ਰੋਡਕਸ਼ਨ ਹੋ ਰਹੀ ਹੈ ਤਾਂ ਉਸ ਪ੍ਰੋਡਕਸ਼ਨ ਲੈਵਲ ਦੇਖ ਲੈਣਗੇ ਮੀਨਸ ਵੇਅਰ ਹਾਊਸ ਦਾ ਅਲੱਗ ਦੇਖ ਲੈਣਗੇ ਉਹ ਪ੍ਰੋਡਕਸ਼ਨ ਦਾ ਅਲੱਗ ਦੇਖ ਲੈਣਗੇ ਐਚਆਰ ਦੀ ਅਲੱਗ ਦੇਖ ਲੈਣਗੇ ਮਾਰਕੀਟ ਦੀ ਅਲੱਗ ਦੇਖ ਲੈਣਗੇ ਜਦੋਂ ਇੱਕ ਹੀ ਕੰਮ ਦੀ ਦੇਖੀ ਜਾਂਦੀ ਰਿਪੋਰਟਸ ਇੱਕ ਹੈਗੇ ਜੁਆਇੰਟ ਐਕਟੀਵਿਟੀ ਰਿਪੋਰਟਸ ਜਦੋਂ ਦੋ ਡਿਪਾਰਟਮੈਂਟ ਮਿਲ ਕੇ ਕੋਈ ਨਾ ਕੋਈ ਕੰਮ ਕਰ ਰਹੇ ਹਾਂ ਜਾਂ ਦੋ ਤਿੰਨ ਡਿਪਾਰਟਮੈਂਟ ਮਿਲ ਕੇ ਕੋਈ ਕੰਮ ਕਰ ਰਹੇ ਹਾਂ ਉਹਨਾਂ ਨੂੰ ਸਾਨੂੰ ਕਿੰਨਾ ਫਾਇਦਾ ਹੋਇਆ ਉਸਦੀ ਰਿਪੋਰਟ ਨੂੰ ਕਹਿੰਦੇ ਨੇ ਜੁਆਇੰਟ ਐਕਟੀਵਿਟੀ ਰਿਪੋਰਟਸ ਮਿਲ ਕੇ ਕੰਮ ਕਰਨਾ ਰਿਪੋਰਟਸ ਨੂੰ ਇਹ ਸੀਗੀਆਂ ਥੋੜ੍ਹੀਆਂ ਟਾਈਪਸ ਆਫ ਰਿਪੋਰਟਸ ਇੰਪੋਰਟੈਂਟ ਹੈ ਸ਼ਾਇਦ ਅਸਾਈਨਮੈਂਟ ਦੇ ਵਿੱਚ ਵੀ ਕਿਸੇ ਨੂੰ ਆਇਆ ਹੋਊਗਾ ਫਿਰ ਹੈਗਾ ਮੋਡਸ ਆਫ ਰਿਪੋਰਟਿੰਗ ਮੋਡਸ ਆਫ ਰਿਪੋਰਟਿੰਗ ਦਾ ਮੀਨਸ ਰਿਪੋਰਟਸ ਜਿਹੜੀਆਂ ਕਿਸ ਬੇਸ ਨਾਲ ਜੋ ਹੈ ਅੱਗੇ ਦਿੱਤੀਆਂ ਜਾਂਦੀਆਂ ਹੈਗੀਆਂ ਨੇ ਦੋ ਟਾਈਪਸ ਦੀਆਂ ਤੁਹਾਡੇ ਕੋਲ ਹੋਣਗੀਆਂ ਦੋ ਨੇ ਤਿੰਨ ਟਾਈਪ ਨਾਲ ਨੇ ਰਿਟਰਨ ਗ੍ਰਾਫਿਕ ਐਂਡ ਰੋਲ ਰਿਟਰਨ ਦੇ ਵਿੱਚ ਹੋਣਗੀਆਂ ਤੁਹਾਡੀਆਂ ਫਾਈਨੈਂਸ਼ੀਅਲ ਸਟੇਟਮੈਂਟਸ ਪੜ੍ਹ ਲੈਂਦੇ ਇਹਨਾਂ ਬਾਰੇ ਰਿਟਰਨ ਰਿਪੋਰਟਸ ਆਰ ਪ੍ਰਿਪੇਅਰਡ ਇਨ ਡਿਫਰੈਂਟ ਫਾਰਮ ਆਫ ਪ੍ਰੋਵਾਈਡ ਇਨਫੋਰਮੇਸ਼ਨ ਦੀਜ਼ ਆਰ ਰਿਟਰਨ ਦੇ ਵਿੱਚ ਦੇਖੋ ਕਿੱਦਾਂ ਇਨਫੋਰਮੇਸ਼ਨ ਦਿੱਤੀ ਜਾਂਦੀ ਸਭ ਤੋਂ ਪਹਿਲਾਂ ਹੈਗੀ ਹੈ ਫਾਈਨੈਂਸ਼ੀਅਲ ਸਟੇਟਮੈਂਟ ਕੰਪਨੀ ਦੀਆਂ ਜਿੰਨੀਆਂ ਫਾਈਨੈਂਸ਼ੀਅਲ ਸਟੇਟਮੈਂਟ ਬਣਦੀਆਂ ਹੈਗੀਆਂ ਉਹ ਰਿਟਰਨ ਦੇ ਵਿੱਚ ਹੀ ਬਣਦੀਆਂ ਹੈਗੀਆਂ ਕੋਈ ਉਹ ਮੂਲ ਜ਼ਮਾਨੇ ਨਹੀਂ ਚੱਲਦੀਆਂ ਵੀ ਸਾਨੂੰ ਇੰਨਾ ਪ੍ਰੋਫਿਟ ਆਇਆ ਜਾਂ ਇੰਨਾ ਲੋਸ ਹੋਇਆ ਉਹਦਾ ਪ੍ਰੋਪਰ ਰਿਕਾਰਡ ਚਾਹੀਦਾ ਹੈ ਟੈਬੂਲੇਟਿਵ ਇਨਫੋਰਮੇਸ਼ਨ ਜਦੋਂ ਕੰਪਨੀ ਦੇ ਐਕਸਪੈਂਸਿਵ ਪ੍ਰੋਡਕਸ਼ਨ ਸੇਲ ਜਾਂ ਡਿਸਟ੍ਰੀਬਿਊਸ਼ਨ ਨੂੰ ਜੋ ਅਸੀਂ ਟੇਬਲ ਫਾਰਮ ਦੇ ਵਿੱਚ ਦਿਖਾਉਂਦੇ ਹਾਂ ਟੇਬਲ ਨਹੀਂ ਮਤਲਬ ਇਹ ਨਹੀਂ ਕਿ ਇੱਕ ਮੇਜ ਰੱਖ ਕੇ ਉਹਦੇ ਉੱਪਰ ਦਿਖਾਤਾ ਵੀ ਇੰਨੀ ਸੇਲ ਇੰਨੀ ਹੋਈ ਹੈ ਜੀ ਇੰਨੀ ਪ੍ਰੋਫਿਟ ਤਾਂ ਨਹੀਂ ਮਤਲਬ ਇੱਕ ਟੇਬਲ ਬਣਾ ਕੇ ਠੀਕ ਹੈ ਫਿਰ ਹੈਗਾ ਅਕਾਊਂਟਿੰਗ ਰੇਸ਼ੋ ਜਦੋਂ ਅਸੀਂ ਪੂਰੇ ਕੰਮ ਦੀਆਂ ਰੇਸ਼ੋ ਰੈਡੀ ਕਰਦੇ ਹੈਗੇ ਹਾਂ ਇੰਨੇ ਪਰਸੈਂਟ ਸੇਲ ਇਨਕਰੀਜ਼ ਹੋਈ ਇੰਨੇ ਪਰਸੈਂਟ ਖਰਚਾ ਇਨਕਰੀਜ਼ ਜਾਂ ਡਿਕਰੀਜ਼ ਹੋਈ ਉਹਨੂੰ ਕਹਿੰਦੇ ਹੈਗੇ ਅਕਾਊਂਟਿੰਗ ਰੇਸ਼ੋ ਫਿਰ ਹੈਗੀ ਤੁਹਾਡੀ ਗ੍ਰਾਫਿਕ ਰਿਪੋਰਟਿੰਗ ਗ੍ਰਾਫਿਕ ਰਿਪੋਰਟਿੰਗ ਮੀਨਸ ਜਦੋਂ ਤੁਸੀਂ ਆਪਣੀ ਇਨਫੋਰਮੇਸ਼ਨ ਨੂੰ ਗ੍ਰਾਫ ਦੇ ਵਿੱਚ ਦਿਖਾਉਂਦੇ ਹੈਗੇ ਹੋ ਉਹਦੇ ਵਿੱਚ ਤੁਸੀਂ ਪਿਕਚਰਸ ਚਾਰਟ ਵਗੈਰਾ ਰੈਡੀ ਕਰਦੇ ਹੈਗੇ ਹੋ ਪਿਕਚਰ ਸਾਲਾ ਦਿਨ ਦਾ ਸਿਰਾ ਕਿੱਦਾਂ ਦਾ ਕੁਛ ਨਹੀਂ ਬਣਾਉਣੀ ਹੈਗੀਆਂ ਸਿਰਫ ਰਿਕਾਰਡਿੰਗ ਉਦਾਂ ਦੀ ਹੁੰਦੀ ਹੈ ਜੋ ਵੀ ਤੁਸੀਂ ਪਿਕਚਰ ਬਣਾਉਣੀ ਹੈ ਮੰਨ ਲਓ ਪ੍ਰੋਡਕਸ਼ਨ ਦੇ ਦਿਖਾ ਰਹੇ ਹੋ ਜਾਂ ਸੇਲ ਦੇ ਦਿਖਾ ਰਹੇ ਹੋ ਉਸੇ ਸਿਰਫ ਸਭ ਨੂੰ ਗ੍ਰਾਫ ਦੇ ਵਿੱਚ ਦਿਖਾਉਣੇ ਹੈਗੇ ਉਹਦੇ ਵਿੱਚ ਕੀ ਗ੍ਰਾਫ ਹੀ ਬਣਦੇ ਆ ਮੋਸਟਲੀ ਪਿਕਚਰ ਇਹਨੇ ਵੀ ਆਪਣੀ ਫੋਟੋ ਬਣਾ ਤੀ ਸਾਈਡ 'ਤੇ ਵੀ ਮੈਂ ਰਿਕਾਰਡਿੰਗ ਕੀਤੀ ਇੱਦਾਂ ਦਾ ਕੁਛ ਨਹੀਂ ਹੋਣਾ ਹੈਗਾ ਠੀਕ ਹੈ ਇਹਦੇ ਵਿੱਚ ਤੁਹਾਡੇ ਜਿਹੜੇ ਗ੍ਰਾਫ ਬਣ ਗਏ ਦੋ ਤਿੰਨ ਪ੍ਰਕਾਰ ਦੇ ਹੋਣਗੇ ਸਭ ਤੋਂ ਪਹਿਲਾਂ ਲਾਈਨ ਗ੍ਰਾਫ ਪਤਾ ਕਿੱਦਾਂ ਦੇ ਹੁੰਦੇ ਇਸ ਤਰ੍ਹਾਂ ਸਿਰਫ ਲਾਈਨਾਂ ਹੀ ਹੁੰਦੀਆਂ ਜਾਂ ਤਾਂ ਹੋਰੀਜ਼ੋਂਟਲ ਜਾਂ ਫਿਰ ਵਰਟੀਕਲ ਦੇ ਵਿੱਚ ਉਸ ਤੋਂ ਬਾਅਦ ਹੈਗੇ ਤੁਹਾਡੇ ਕੋਲ ਬਾਰ ਚਾਰਟ ਬਾਰ ਚਾਰਟ ਜਿਸਮੇ ਡਿੱਬੀਆਂ ਸੀ ਬਣਦੀਆਂ ਲੇਕਿਨ ਹੋਤੇ ਉਹ ਵੀ ਲੰਬੇ ਆ ਵਰਟੀਕਲ ਜਾਂ ਹੋਰੀਜ਼ੋਂਟਲ ਇੱਕ ਹੈਗੇ ਪਾਈ ਚਾਰਟ ਪਾਈ ਚਾਰਟ ਕਿਹੜੇ ਹੁੰਦੇ ਗੋਲ ਦੇ ਵਿੱਚ ਅਸੀਂ ਕੀ ਹੈ ਉਹਦੀ ਪਾਰਸ਼ਨ ਕਰ ਦਿੰਦੇ ਹੈਗੇ ਵੀ ਇੱਦਾਂ ਇੰਨੇ ਉਸ ਤੋਂ ਬਾਅਦ ਹੈਗੀ ਓਰਲ ਰਿਪੋਰਟਿੰਗ ਓਰਲ ਰਿਪੋਰਟਿੰਗ ਜਿਹੜੀ ਦੇਖੋ ਕਿਹੜੀ ਕਿਹੜੀ ਜਗ੍ਹਾ ਤੇ ਹੁੰਦੀ ਹੈਗੀ ਹੈ ਸਭ ਤੋਂ ਪਹਿਲਾਂ ਗਰੁੱਪ ਮੀਟਿੰਗ ਜਦੋਂ ਕਿਤੇ ਗਰੁੱਪ ਮੀਟਿੰਗ ਹੋ ਰਹੀ ਹੋਵੇ ਉੱਥੇ ਰਿਪੋਰਟਿੰਗ ਜਿਹੜੀ ਹੈ ਇੱਕ ਪਰਸਨ ਦਿੰਦਾ ਹੈਗਾ ਔਰ ਬਾਕੀ ਸਾਰੇ ਬੈਠ ਕੇ ਸੁਣਦੇ ਹੈਗੇ ਵੀ ਅਸੀਂ ਇਹ ਅਚੀਵਮੈਂਟ ਕੀਤੀ ਜਾਂ ਸਾਨੂੰ ਇਹ ਨੁਕਸਾਨ ਹੋਇਆ ਸੈਕਿੰਡ ਹੈਗੀ ਹੈ ਕਾਨਫਰੰਸ ਜਦੋਂ ਕੰਪਨੀ ਦੇ ਕਾਨਫਰੰਸ ਰੂਮ ਦੇ ਵਿੱਚ ਸਾਰਿਆਂ ਨੂੰ ਚਾਹ ਪਾਣੀ ਬੁਲਾ ਕੇ ਸਭ ਕੁਛ ਚੰਗੀ ਤਰ੍ਹਾਂ ਸੁਣਾਉਂਦੇ ਹੈਗੇ ਨੇ ਉਹਨੂੰ ਕਹਿੰਦੇ ਕਾਨਫਰੰਸ ਮੀਟਿੰਗ ਚੰਗੀਆਂ ਖੜੀਆਂ ਕੋਠੀਆਂ ਸਭ ਕੁਛ ਕਿਸੇ ਨੂੰ ਫਾਇਦਾ ਵੀ ਹੁੰਦਾ ਕਿਸੇ ਨੂੰ ਨੁਕਸਾਨ ਵੀ ਹੁੰਦਾ ਉਸ ਤੋਂ ਬਾਅਦ ਇੰਡੀਵਿਜੁਅਲ ਟਾਕਸ ਜਦੋਂ ਅਸੀਂ ਦੋ ਜਣੇ ਬੈਠ ਕੇ ਗੱਲਾਂ ਕਰਦੇ ਹੈਗੇ ਹਾਂ ਔਰਤਾਂ ਵੀ ਇਹ ਕੰਮ ਇਸ ਤਰ੍ਹਾਂ ਕਰਨਾ ਹੈਗਾ ਵੀ ਸਵੇਰੇ ਮੈਂ ਇੰਨੇ ਵਜੇ ਜਾਣਾ ਤੇ ਇੰਨੀ ਸ਼ੋਪਿੰਗ ਕਰਕੇ ਇੰਨੇ ਵਜੇ ਮੁੜੇ ਆਉਣਾ ਉਹਨੂੰ ਕਹਿੰਦੇ ਇੰਡੀਵਿਜੁਅਲ ਕਾਨਫਰੰਸ ਠੀਕ ਹੈ ਜੀ ਤਾਂ ਇਹ ਹੋ ਗਈ ਤੁਹਾਡੀ ਓਵਰਆਲ ਰਿਪੋਰਟਿੰਗ ਇਸੈਂਸ਼ੀਅਲਸ ਆਫ ਸਕਸੈਸਫੁਲ ਰਿਪੋਰਟਿੰਗ ਜਿਹੜੀ ਤੁਹਾਡੀ ਰਿਪੋਰਟਿੰਗ ਹੈਗੀ ਹੈ ਉਹਦੇ ਲਈ ਕਿਹੜੀਆਂ ਗੱਲਾਂ ਜ਼ਰੂਰੀ ਹੈਗੀਆਂ ਨੇ ਵੀ ਉਹਨਾਂ ਲਈ ਦੇਖੋ ਇਹ ਗਾਈਡਲਾਈਨਸ ਸਭ ਤੋਂ ਪਹਿਲਾਂ ਜ਼ਰੂਰੀ ਹੈਗੀਆਂ ਨੇ ਸਭ ਤੋਂ ਪਹਿਲਾਂ ਕੰਟੈਂਟ ਐਂਡ ਸ਼ੇਪ ਜਿਹੜੀ ਤੁਸੀਂ ਕਹਿੰਦਾ ਰਿਕੋਰਡਿੰਗ ਕਰ ਰਹੇ ਹੋ ਜਾਂ ਰਿਪੋਰਟ ਬਣਾ ਰਹੇ ਹੈਗੇ ਹਾਂ ਉਹਦੀ ਸ਼ੇਪ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਸਭ ਤੋਂ ਪਹਿਲਾਂ ਸੂਟੇਬਲ ਟਾਈਟਲ ਕੋਈ ਵੀ ਰਿਪੋਰਟ ਤੁਸੀਂ ਪੇਸ਼ ਕਰ ਰਹੇ ਹੋ ਕਿਸੇ ਅੱਗੇ ਉਹਦਾ ਇੱਕ ਟਾਈਟਲ ਹੋਣਾ ਚਾਹੀਦਾ ਇੱਦਾਂ ਨਹੀਂ ਕਿ ਆਏ ਚਾਰ ਬੰਦਿਆਂ ਨੇ ਦੱਸਿਆ ਵੀ ਕੰਮ ਸ਼ੁਰੂ ਹੋ ਗਿਆ ਚਲੋ ਜੀ ਅਗਲਾ ਬਾਅਦ 'ਚ ਪੁੱਛੇ ਵੀ ਕਿਸ ਬੇਸ 'ਤੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਗਈ ਪਰ ਪਤਾ ਹੀ ਨਾ ਹੋਵੇ ਤੁਹਾਨੂੰ ਤਾਂ ਇੱਕ ਸੂਟੇਬਲ ਟਾਈਟਲ ਜ਼ਰੂਰ ਹੋਣਾ ਚਾਹੀਦਾ ਸੈਕਿੰਡ ਉਹਦੇ ਵਿੱਚ ਟਾਈਮ ਘੱਟੋ ਘੱਟ ਟਾਈਮ ਹੋਵੇ ਔਰ ਇਨਫੋਰਮੇਸ਼ਨ ਬਹੁਤ ਜ਼ਿਆਦਾ ਦਿੱਤੀ ਗਈ ਹੋਵੇ ਮੀਨਸ ਸ਼ੋਰਟ ਟਾਈਮ ਦੇ ਵਿੱਚ ਅਸੀਂ ਇਨਫੋਰਮੇਸ਼ਨ ਪੂਰੀ ਪ੍ਰੋਵਾਈਡ ਕਰ ਸਕੀਏ ਫੈਕਟਸ ਰਿਪੋਰਟ ਸ਼ੁੱਡ ਬੀ ਕੰਟੇਨ ਫੈਕਟਸ ਐਂਡ ਨੋਟ ਦੀ ਓਪੀਨੀਅਨਸ ਰਿਪੋਰਟ ਦੇ ਵਿੱਚ ਹਮੇਸ਼ਾ ਫੈਕਟਸ ਹੋਣੇ ਚਾਹੀਦੇ ਨੇ ਮੀਨਸ ਉਸ ਰਿਲੇਟਡ ਗੱਲਾਂ ਹੋਣੀ ਚਾਹੀਦੀਆਂ ਉੱਦਾਂ ਨਹੀਂ ਕਿਸੇ ਦੀ ਓਪੀਨੀਅਨ ਲੈ ਲੈ ਕੇ ਆਪਣੇ ਆਪ ਨੂੰ ਬਣਾਈ ਗਈ ਗੱਲਾਂ ਕੁਛ ਵੀ ਚਲੋ ਤੁਸੀਂ ਦੱਸੋ ਜੀ ਫਿਰ ਉਹਦੇ ਉੱਪਰ ਚਾਰ ਗੱਲਾਂ ਹੋਰ ਦੱਸਦੀਆਂ ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ ਠੀਕ ਹੈ ਟੋਟਲਸ ਜਦੋਂ ਵੀ ਕਹਿੰਦਾ ਤੁਸੀਂ ਸਟੈਟਿਕ ਡਾਟਾ ਲੈ ਕੇ ਆਓਗੇ ਮੀਨਸ ਕੋਈ ਵੀ ਤੁਹਾਡਾ ਮੈਥ ਰਿਲੇਟਡ ਡਾਟਾ ਹੋਏਗਾ ਉਹਦੇ ਵਿੱਚ ਉਹਨਾਂ ਦੀ ਵੈਲਿਊ ਟੋਟਲ ਜ਼ਰੂਰ ਹੋਣੀ ਚਾਹੀਦੀਆਂ ਨੇ ਪੰਜ ਵੈਲਿਊ ਲਿਖ ਕੇ ਥੱਲੇ ਟੋਟਲ ਕਹਿ ਦਿੱਤਾ ਜਾਵੇ ਵੀ ਆਪ ਕਰਨਾ ਹੈ ਉੱਦਾਂ ਦਾ ਕੁਛ ਨਹੀਂ ਹੋਣਾ ਹੈਗਾ ਠੀਕ ਹੈ ਟੋਟਲ ਟੋਟਲ ਕਰਕੇ ਨਾਲ ਦੱਸਣਾ ਫਿਰ ਹੈਗਾ ਓਬਜੈਕਟਿਵ ਜਦੋਂ ਵੀ ਕੋਈ ਰਿਪੋਰਟ ਕਿਸੇ ਨੂੰ ਜਾਂ ਕੋਈ ਇਨਫੋਰਮੇਸ਼ਨ ਦਊਂਗੇ ਉਹਦੇ ਪਿੱਛੇ ਕੋਈ ਨਾ ਕੋਈ ਓਬਜੈਕਟਿਵ ਹੋਣਾ ਚਾਹੀਦਾ ਬਿਨਾਂ ਗੱਲ ਤੋਂ ਨਹੀਂ ਸਿੰਕਰਨਾਈਜ਼ ਦਾ ਕੰਟੈਂਟ ਸ਼ੁੱਡ ਬੀ ਲੋਜੀਕਲ ਸੀਕੁਐਂਸ ਸਿੰਕਰਨਾਈਜ਼ ਦਾ ਮਤਲਬ ਹੁੰਦਾ ਵੀ ਇੱਕ ਸੀਕੁਐਂਸ ਦੇ ਵਿੱਚ ਹੋਣਾ ਚਾਹੀਦਾ ਅਗਰ ਮੰਨ ਲਓ ਪ੍ਰੋਡਕਸ਼ਨ ਏਰੀਆ ਦਾ ਕੰਮ ਪ੍ਰੋਡਕਸ਼ਨ ਦੀ ਰਿਪੋਰਟਸ ਹੈ
ਕੰਪਲੀਟ ਕਰ ਦੋਗੇ ਉਹਨੂੰ ਕਹਿੰਦੇ ਕਿ ਪ੍ਰਾਈਸ ਵਾਈਜ਼ ਮੀਨ ਛੋਟੀ ਕਰਕੇ ਰਿਪੋਰਟ ਦਿਖਾਣੀ ਹੈਗੀ ਟਾਈਮ ਵੇਸਟ ਨਾ ਹੋਵੇ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਫਿਰ ਹੈਗਾ ਐਕੂਰੇਸੀ ਜਿੰਨੀ ਇਨਫੋਰਮੇਸ਼ਨ ਹੋਵੇ ਘੱਟੋ ਘੱਟ ਕੀ ਐਕੂਰੇਟ ਹੋਣੀ ਚਾਹੀਦੀ ਹੈ ਪਲੱਸ ਪ੍ਰੋਪਰ ਵੇ ਨਾਲ ਸਭ ਨੂੰ ਸਮਝ ਆ ਜਾਣੀ ਚਾਹੀਦੀ ਹੈ ਉੱਦਾਂ ਦੀ ਕੋਈ ਗੱਲਾਂ ਨਾ ਹੁਣ ਵੀ ਨੀਂਦ ਆਉਣ ਲੱਗ ਜਾਏ ਉਮੀਦ ਵੀ ਨਾ ਹੋਵੇ ਫਿਰ ਉਸਦੇ ਕੰਪੇਰੇਬਲ ਤਾਂ ਹੀ ਮੈਂ ਦੱਸ ਰਿਹਾ ਜਿਹੜੀ ਵੀ ਤੁਸੀਂ ਰਿਪੋਰਟ ਬਣਾਓਗੇ ਉਹ ਕੰਪੇਰੇਬਲ ਹੋਣੀ ਚਾਹੀਦੀ ਹੈ ਅਗਰ ਕਿਸੇ ਹੋਰ ਰਿਪੋਰਟਸ ਨਾਲ ਕੰਪੇਅਰ ਕਰਨੀ ਹੈ ਤਾਂ ਕੰਪੇਅਰ ਕਰੀ ਵੀ ਜਾ ਸਕਦੀ ਹੈਗੀ ਹੈ ਉਸ ਤੋਂ ਬਾਅਦ ਸਿੰਪਲ ਰਿਪੋਰਟਸ ਬਿਲਕੁਲ ਸਿੰਪਲ ਸ਼ੁੱਡ ਬੀ ਕਲੀਅਰ ਔਰ ਅੰਬੀਜੀਅਸ ਅੰਬੀਸ਼ਨ ਮੀਨਸ ਸਭ ਲਈ ਫੇਥਫੁਲ ਹੁੰਦੀ ਮੀਨਸ ਫਾਇਦੇਮੰਦ ਲਈ ਹੋਣੀ ਚਾਹੀਦੀ ਹੈ ਟਾਈਮਲੈਸ ਰਿਪੋਰਟਸ ਜਿਹੜੀਆਂ ਜਿੰਨਾ ਟਾਈਮ ਦਿੱਤਾ ਗਿਆ ਉਨੇ ਟਾਈਮ ਦੇ ਵਿੱਚ ਬਣ ਜਾਣੀ ਚਾਹੀਦੀ ਅਗਰ ਤੁਹਾਨੂੰ ਗਿਆ ਵੀ ਅੱਜ ਦੀ ਰਿਪੋਰਟਸ ਹੁਣ ਘੰਟੇ 'ਚ ਬਣਾਉਣੀ ਹੈ ਤਾਂ ਬਣ ਜਾਣੀ ਚਾਹੀਦੀ ਹੈ ਉਸ ਤਰ੍ਹਾਂ ਰਿਕੋਰਡ ਹੋਣੀ ਚਾਹੀਦੀ ਹੈ ਇਹ ਨਹੀਂ ਕਿ ਅੱਜ ਦੀ ਰਿਪੋਰਟਸ ਵੀ ਦੋ ਤਿੰਨ ਦਿਨ ਬਾਅਦ ਬਣਾਉਣ ਠੀਕ ਹੈ ਉਸ ਤਰ੍ਹਾਂ ਫਿਰ ਹੈਗਾ ਕੰਸਿਸਟੈਂਸੀ ਕੰਸਿਸਟੈਂਸੀ ਮੀਨਸ ਰਿਪੋਰਟ ਦੇ ਵਿੱਚ ਕੰਪੈਰੀਜ਼ਨ ਜ਼ਰੂਰੀ ਹੈ ਅਗਰ ਤੁਹਾਡੀ ਰਿਪੋਰਟਸ ਕੰਪੈਰੀਬਲ ਨਹੀਂ ਹੈਗੀ ਮੀਨਸ ਤੁਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ ਤਾਂ ਰਿਪੋਰਟਸ ਦਾ ਕੋਈ ਫਾਇਦਾ ਨਹੀਂ ਹੈ ਅੱਜ ਜੋ ਰਿਪੋਰਟ ਬਣਾਈ ਕੱਲ੍ਹ ਨੂੰ ਅਸੀਂ ਉਹਦੇ ਨਾਲ ਕੰਪੇਅਰ ਕਰਨਾ ਹੋਵੇ ਤਾਂ ਕੰਪੈਰੀਜ਼ਨ ਹੋਵੇ ਨਾ ਇੱਦਾਂ ਦੀ ਰਿਪੋਰਟ ਨਹੀਂ ਹੋਣੀ ਚਾਹੀਦੀ ਫਿਰ ਹੈਗਾ ਜਾਰਗਨ ਜਾਰਗਨ ਕੀ ਹੁੰਦਾ ਹਾਂਜੀ ਜਾਰਗਨ ਕੀ ਹੁੰਦਾ ਜਾਰਗਨ ਹੁੰਦਾ ਵੀ ਰਾਤ ਨੂੰ ਜਗਰਾਤਾ ਕਰਨਾ ਉਦਾਂ ਦਾ ਨਹੀਂ ਹੁੰਦਾ ਬੰਦੇ ਜਾਗਰਨ ਕੀ ਹੁੰਦਾ ਜਾਗਰਨ ਰਿਪੋਰਟ ਜਦੋਂ ਵੀ ਅਸੀਂ ਯੂਜ ਕਰਦੇ ਹੈਗੇ ਕਈ ਵਾਰ ਵਰਡ ਜਿਹੜੇ ਇੱਦਾਂ ਦੇ ਯੂਜ ਕਰ ਲਏ ਜਾਂਦੇ ਹੈਗੇ ਕਈ ਵਾਰ ਨਹੀਂ ਪਤਾ ਹੁੰਦਾ ਉਹਦੇ ਕਾਮਨ ਵਰਡਸ ਲਿਖ ਦੋ ਮੀਨਸ ਮੀਨਿੰਗ ਸਭ ਨੂੰ ਕਲੀਅਰ ਹੋ ਜਾਵੇ ਕਈ ਵਾਰ ਬੰਦੇ ਨੂੰ ਕੁਛ ਨਹੀਂ ਵੀ ਪਤਾ ਨਹੀਂ ਕਿੱਥੋਂ ਵਰਡ ਆ ਗਿਆ ਮੇਰੇ ਤਾਂ ਪਹਿਲੀ ਵਾਰ ਸੁਣਿਆ ਹੈਗਾ ਉਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ ਠੀਕ ਹੈ ਹਾਈਲਾਈਟਿੰਗ ਡੇਵੀਏਸ਼ਨ ਰਿਪੋਰਟ ਦੇ ਵਿੱਚ ਕੋਸ਼ਿਸ਼ ਇਹ ਕਰੋ ਵੀ ਜਿਹੜੇ ਵਰਡਸ ਜ਼ਿਆਦਾ ਇੰਪੋਰਟੈਂਟ ਨੇ ਉਹਨਾਂ ਨੂੰ ਹਾਈਲਾਈਟ ਕਰਿਆ ਜਾਵੇ ਹਾਈਲਾਈਟਰ ਯੂਜ਼ ਕਰੇ ਜਾਣ ਟਰਬਲ ਸਪੋਰਟਸ ਵਿੱਚ ਆਰ ਸਿਗਨੀਫੈਂਟ ਜਿਹੜੀਆਂ ਸਾਨੂੰ ਪ੍ਰੋਬਲਮਸ ਆਈਆਂ ਸੀਗੀਆਂ ਉਹਨਾਂ ਨੂੰ ਜਦੋਂ ਤੁਸੀਂ ਸੋਲਵ ਕੀਤਾ ਤਾਂ ਉਹਨਾਂ ਦੇ ਜਿਹੜੇ ਵਰਡਸ ਨੇ ਉਹਨਾਂ ਨੂੰ ਹਾਈਲਾਈਟਸ ਕਰੋ ਅਜੰਪਸ਼ਨਸ ਅਜੰਪਸ਼ਨ ਯੂਜ਼ ਇਨ ਪ੍ਰੀਪਰੇਸ਼ਨ ਆਫ ਰਿਪੋਰਟ ਸ਼ੁੱਡ ਬੀ ਸਟੇਟਡ ਨੀਟਲੀ ਰੈਸਲੀਐਂਟ ਜਿੰਨੇ ਪ੍ਰਕਾਰ ਦੇ ਰਿਪੋਰਟਸ ਬਣਾਉਣ ਦੇ ਵੀ ਤੁਸੀਂ ਅੰਦਾਜ਼ੇ ਲਗਾਓਗੇ ਉਹ ਜ਼ਰੂਰਤਮੰਦ ਵਾਲੇ ਅੰਦਾਜ਼ੇ ਹੋਣੇ ਜਿਹਦੇ ਨੇ ਉੱਦਾਂ ਹੀ ਤੁੱਕੇ ਨਹੀਂ ਲਗਾ ਕੇ ਆ ਜਾਣੇ ਵੀ ਬਸ ਫਟਾਫਟ ਬਣਾਉਣੇ ਸੀ ਰਿਪੋਰਟਸ ਬਣਾ ਕੇ ਲਏ ਉੱਦਾਂ ਦੇ ਨਾਮ ਇਫੈਕਟਿਵ ਕਮਿਊਨੀਕੇਸ਼ਨ ਜਿੰਨੀਆਂ ਵੀ ਗੱਲਾਂ ਕਰੀਆਂ ਜਾਣ ਇਫੈਕਟਿਵ ਹੋਣ ਸਮਝ ਵੀ ਆਉਣ ਕਿਸੇ ਨੂੰ ਹੱਸੀ ਮਜ਼ਾਕ ਵੀ ਹੋਵੇ ਨਾ ਹੋਵੇ ਵੀ ਅੰਦਰ ਰੋਣ ਲੱਗ ਜਾਵੇ ਠੀਕ ਹੈ ਫਿਗਰ ਐਂਡ ਡਾਟਾ ਡਾਟਾ ਜਦੋਂ ਵੀ ਰਿਪੋਰਟਸ ਵੀ ਦਿਖਾਇਆ ਜਾਵੇ ਫਿਗਰਸ ਦੇ ਵਿੱਚ ਹੋਣੀ ਚਾਹੀਦੀ ਮੀਨਸ ਕਿ ਟੇਬਲ ਫਾਰਮ ਦੇ ਵਿੱਚ ਹੋਵੇ ਉਹ ਟੋਟਲ ਵਗੈਰਾ ਜਾਂ ਐਵਰੇਜ ਵਗੈਰਾ ਡਿਵਾਈਡ ਕਰਨਾ ਮਲਟੀਪਲਾਈ ਕਰਨਾ ਕੁਛ ਵੀ ਆ ਉਹ ਕਰਿਆ ਹੋਣਾ ਚਾਹੀਦਾ ਹੈਗਾ ਤਾਂ ਇਹ ਸੀਗਾ ਤੁਹਾਡਾ ਰਿਪੋਰਟਿੰਗ ਦਾ ਚੈਪਟਰ ਜਿਹੜਾ ਕੀ ਹੋਇਆ ਖਤਮ